ਬੀਤੇ ਸ਼ੁੱਕਰਵਾਰ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਘਟਨਾ ਹੁੰਦੀ ਹੈ, ਕਾਰ ਤੇ ਹਮਲਾ ਹੁੰਦਾ ਹੈ ਤੇ ਕਾਰ ਸਵਾਰ ਪਿਓ ਪੁੱਤ ਦੇ ਵਿੱਚੋਂ ਪਿਓ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਸ਼ੁਰੂਆਤੀ ਦੌਰ 'ਚ ਪੁਲਿਸ ਇਸ ਨੂੰ ਬਹੁਤ ਤਕਨੀਕੀ ਨਾਲ ਦੇਗੀ ਉਹ ਦੇਖ ਰਹੀ ਸੀ, ਕਿਉਂਕਿ ਬਹੁਤ ਹੀ ਅਸੀਂ ਜੇ ਕਹੀਏ ਤਾਂ ਇਸ ਤਰ੍ਹਾਂ ਦਾ ਕੇਸ ਸੀ ਜੋ ਪਰਿਵਾਰ ਦੇ ਆਸੇ ਪਾਸੇ ਘੁੰਮਦਾ ਸੀ। ਪਹਿਲਾਂ ਇਹ ਦੇਖਿਆ ਗਿਆ ਕਿ ਸ਼ਾਇਦ ਇਹ ਲੁੱਟ ਦੀ ਘਟਨਾ ਹੋਏਗੀ, ਪਰ ਪੁਲਿਸ ਨੇ ਬਹੁਤ ਬਰੀਕੀ ਨਾਲ ਜਦੋਂ ਜਾਂਚ ਕੀਤੀ ਤਾਂ ਇਹ ਸਾਹਮਣੇ ਆਇਆ ਕਿ ਲੁੱਟ ਨਹੀਂ, ਅਸਲ 'ਚ ਕਤਲ ਸੀ। ਸਾਡੇ ਨਾਲ SSP ਤੁਸ਼ਾਰ ਗੁਪਤਾ ਨੇ, ਜਿਹੜੇ ਸ਼ੁਰੂ ਤੋਂ ਇਸ ਸਾਰੇ ਅਸੀਂ ਕਹਿ ਦਈਏ ਕਿ ਕਤਲ ਦੇ ਨਾਲ ਜਿਹੜੀ ਇਹ ਘਟਨਾ ਦੇ ਨਾਲ ਬਣੇ ਹੋਏ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਪਹਿਲਾਂ ਤਾਂ ਜੀ ਆਇਆਂ ਨੂੰ ਧੰਨਵਾਦ ਕਿ ਤੁਸੀਂ ਟਾਈਮ ਦਿੱਤਾ। ਨਹੀਂ ਨਹੀਂ ਬਿਲਕੁਲ ਜੀ, ਥੈਂਕ ਯੂ ਥੈਂਕ ਯੂ। ਕਿਸ ਤਰ੍ਹਾਂ ਇਹ ਘਟਨਾ ਟਰੇਸ ਹੋਈ ਔਰ ਕਿਵੇਂ ਹੋਈ ਇਹ ਘਟਨਾ, ਤੁਸੀਂ ਵਿਸਤਾਰ ਦੱਸੋਗੇ ਸਾਨੂੰ? ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਦਾਂ ਦੀ ਘਟਨਾ ਹੋਈ ਹੈ ਤਾਂ ਅਸੀਂ ਸਾਰੇ ਆਫਿਸਰਸ, ਮੈਂ ਸੀਗਾ, SPD ਸਾਹਿਬ ਸੀਗੇ, ਹਮਾਰੇ DSP ਸਬ ਡਿਵੀਜ਼ਨ ਹੈ, ਇਹ ਸਾਰੇ ਆਫਿਸਰਸ ਮੌਕੇ 'ਤੇ ਪਹੁੰਚੇ। ਮੌਕੇ ਤੋਂ ਪਹੁੰਚਣ ਤੋਂ ਬਾਅਦ ਜੋ ਪ੍ਰੀਲਿਮਿਨਰੀ ਸਾਨੂੰ ਨਜ਼ਰ ਆਉਂਦਾ ਸੀ ਉਹ ਇਹ ਸੀਗਾ ਕਿ ਗੱਡੀ ਨੂੰ ਰੋਕਿਆ ਗਿਆ ਹੈ ਅਤੇ ਉਹਦੇ ਸ਼ੀਸ਼ੇ ਬੰਨ ਕੇ ਪਰਹੈਪਸ ਅਟੈਕ ਕੀਤਾ ਗਿਆ ਜੋ ਫਾਦਰ ਐਂਡ ਸਨ ਡੂਓ ਸੀਗਾ। ਬਟ ਜਦੋਂ ਮੁੰਡੇ ਨਾਲ ਗੱਲ ਹੋਈ ਅਤੇ ਉਹਦੀ ਜੋ ਵਰਜਨ ਸੀਗਾ ਸਾਰਾ ਕੁਛ ਕੀ ਹੋਇਆ, ਉਹ ਕੋਈ ਵੀ ਬੜੀ ਕਲੈਰਿਟੀ ਨਾਲ ਨਹੀਂ ਦੱਸ ਪਾ ਰਿਹਾ ਸੀ। ਕਲੈਰਿਟੀ ਨਾ ਹੋਣ ਕਰਕੇ ਸਾਨੂੰ ਸ਼ੱਕ ਪਿਆ ਕਿ ਪਰਹੈਪਸ ਇਹਦੇ ਵਿੱਚ ਕੋਈ ਔਰ ਗੱਲ ਹੋ ਸਕਦੀ, ਅਤੇ ਉਹਦੇ ਕਹਿਣ ਮੁਤਾਬਕ ਅਸੀਂ ਕਾਫੀ ਜੋ ਹੈ ਕੈਮਰਾ ਸਰਚ ਕੀਤੇ ਕਿ ਟਾਈਮ ਨੂੰ ਮੈਚ ਕਰਕੇ ਕਿ 5:15 ਦੀ ਘਟਨਾ ਸੀਗੀ, ਅਤੇ ਫਿਰ ਜਾਂ ਤਾਂ 15 ਮਿੰਟ ਪਹਿਲੇ 15 ਮਿੰਟ ਬਾਅਦ ਬੰਦਿਆਂ ਨੇ ਆਉਣਾ ਹੀ ਸੀ, ਅਤੇ ਕੈਮਰਾ ਵਿੱਚ ਸਾਨੂੰ ਕੁਛ ਨਹੀਂ ਮਿਲਿਆ। ਕੁਛ ਨਾ ਮਿਲਣ ਤੋਂ ਬਾਅਦ ਅਸੀਂ ਆ ਗਏ ਮੋਬਾਈਲ ਫੋਰੈਂਸਿਕਸ ਦੇ ਵਿੱਚ ਮੂਵ ਕਰਕੇ। ਮੋਬਾਈਲ ਫੋਰੈਂਸਿਕਸ ਵਿੱਚ ਅਸੀਂ ਮੂਵ ਕੀਤੇ ਅਤੇ ਸਾਨੂੰ ਕਈ ਚੀਜ਼ਾਂ ਨਜ਼ਰ ਆਈ ਕਿ ਜੋ ਬੇਟਾ ਸੀਗਾ ਹੀ ਵਾਜ਼ ਇਨਵੋਲਵਡ ਇਨ ਗੈਂਬਲਿੰਗ, ਅਤੇ ਉਹਨੇ ਕਾਫੀ ਪੈਸੇ ਪੂਸੇ ਵੀ ਹਾਰੇ ਹੋਏ ਸੀ, ਅਤੇ ਕਾਫੀ ਕਿਸ਼ਤਾਂ ਜੋ ਇੱਥੋਂ ਲੈਣਾ ਚਾਹੁੰਦੇ ਸੀ ਉਹ ਇਹਨੂੰ ਮੈਸੇਜਿਸ ਵੀ ਕਰ ਰਹੇ ਸੀ ਅਤੇ ਕਾਲਾਂ ਵੀ ਕਰ ਰਹੇ ਸੀ ਕਿ ਕੀ ਤੁਹਾਡੀ ਕਿਸ਼ਤ ਟੁੱਟ ਰਹੀ ਹੈ, ਤੁਸੀਂ ਆਪਣੇ ਪੈਸੇ ਪੇ ਕਰੋ। ਅਤੇ ਇਸ ਗੱਲ ਤੋਂ ਬਾਅਦ ਸਾਨੂੰ ਇੱਕ ਚੀਜ਼ ਔਰ ਨਜ਼ਰ ਆਈ, ਉਹ ਇਹ ਨਜ਼ਰ ਆਉਂਦੀ ਹੈ ਕਿ ਇਹ ਕੁਛ ਮੁੰਡਿਆਂ ਨਾਲ ਮਿਲ ਕੇ ਪਲੈਨਿੰਗ ਕਰ ਰਿਹਾ ਸੀ ਕਿ ਅਸੀਂ ਅਗਵਾ ਕਰਕੇ ਰੈਂਸਮ ਮੰਗਣੀ ਹੈ ਕਿਸੇ ਨਾ ਕਿਸੇ ਬੰਦੇ ਤੋਂ। ਜਦੋਂ ਇਹ ਗੱਲ ਕਲੀਅਰ ਹੋਈ ਅਸੀਂ ਦੀ ਟੀਮ ਜੋ ਹੈਗੀ ਉਹਨੂੰ ਰਾਊਂਡਅਪ ਕੀਤਾ, ਰਾਊਂਡਅਪ ਕਰਕੇ ਜਦੋਂ ਪੁੱਛ ਗਿੱਛ ਉਹਨਾਂ ਦੀ ਕੀਤੀ ਅਤੇ ਕਈ ਚੀਜ਼ਾਂ ਸਾਨੂੰ ਕਲੀਅਰ ਹੋਈ। ਉਸ ਤੋਂ ਬਾਅਦ ਜਦੋਂ ਸਾਨੂੰ ਇਹ ਸ਼ੋਰਿਟੀ ਆਈ ਕਿ ਐਟਲੀਸਟ ਸਾਡਾ ਜੋ ਇੱਕ ਸ਼ਖਸ ਸੀਗਾ ਬੜਾ ਸੋਲਿਡ ਹੋ ਗਿਆ ਕਿ ਮੁੰਡੇ ਨੇ ਹੀ ਕੀਤਾ ਹੋਣਾ, ਅਤੇ ਮੁੰਡੇ ਨੂੰ ਬੁਲਾਇਆ ਗਿਆ ਅਤੇ ਮੁੰਡੇ ਨੂੰ ਜਦੋਂ ਪੁੱਛਿਆ ਗਿਆ ਤਰੀਕੇ ਨਾਲ ਅਤੇ ਉਹਦੀ ਜੋ ਸਟੋਰੀਜ਼ ਵਿੱਚ ਇਨਕਨਸਿਸਟੈਂਸੀ ਸੀਗੀਆਂ ਉਹ ਬ੍ਰੇਕਡਾਊਨ ਹੋ ਗਈ, ਅਤੇ ਫਿਰ ਉਹਨੇ ਸਾਨੂੰ ਸੱਚ ਦੱਸਤਾ ਕਿ ਕਿਵੇਂ ਉਹਨੇ ਪਲੈਨਿੰਗ ਕੀਤੀ ਸੀ। ਅਤੇ ਉਹਦੇ ਵਿੱਚ ਉਹਨੇ ਫਾਈਨਲੀ ਗੱਲ ਦੱਸੀ, ਉਹਨੇ ਇਹੀ ਦੱਸਿਆ ਕਿ ਮੈਂ ਆਪਣੇ ਫਾਦਰ ਨੂੰ ਸ਼ਰਾਬ ਕੀਤਾ, ਕਰਨ ਤੋਂ ਬਾਅਦ ਪੂਰਾ ਸੀਨ ਕ੍ਰੀਏਟ ਕੀਤਾ ਜਿੱਥੇ ਮੈਂ ਸ਼ੀਸ਼ੇ ਵੀ ਬੰਨੇ ਅਤੇ ਚਾਹ ਵੀ ਜੋ ਹੀ ਖੇਤਾਂ ਵਿੱਚ ਸੁੱਟੀ ਤਾਂ ਕਿ ਮੈਂ ਇਹ ਐਕਸਪਲੇਨ ਕਰ ਸਕਾਂ ਕਿ ਮੈਂ ਆਪਣੇ ਫਾਦਰ ਨੂੰ ਗੱਡੀ ਵਿੱਚ ਪਾ ਕੇ ਹੋਸਪਿਟਲ ਕਿਉਂ ਨਹੀਂ ਲੈ ਕੇ ਗਏ ਜਦੋਂ ਉਹ ਇੰਜਰਡ ਸੀਗੇ। ਅਤੇ ਇਸ ਚੀਜ਼ ਤੋਂ ਨਾਲ ਜੋ ਸੀਗਾ ਇਹ ਕੇਸ ਦੀ ਜੋ ਗੁੱਥੀ ਸੀਗੀ ਇਹਨੂੰ ਬੜਾ ਛੇਤੀ ਮੁਕਤਸਰ ਪੁਲਿਸ ਨੇ ਸੁਲਝਾ ਲਿਆ ਅਤੇ ਜੋ ਸੱਚ ਹੈਗਾ ਉਹ ਸਾਹਮਣੇ। ਉਹ ਚਾਬੀ ਸਰ ਜਿਹੜੀ ਕਹਿ ਰਿਹਾ ਉਹ ਵੀਡੀਓ ਦੇ ਵਿੱਚ ਵੀ ਕਿ ਸੁੱਟ ਲੈ ਗਏ ਲੁਟੇਰੇ, ਤਾਂ ਉਹ ਸੁੱਟੀ ਹੋਈ ਤੁਹਾਨੂੰ ਬਰਾਮਦ ਹੋਈ ਜਾਂ ਹਥਿਆਰ ਵਗੈਰਾ ਜਿਹੜਾ ਵਰਤਿਆ ਗਿਆ? ਜੋ ਮੁੰਡਾ ਹੈਗਾ ਉਹਦੀ ਅਰੈਸਟ ਪੈ ਚੁੱਕੀ, ਰਿਮਾਂਡ 'ਤੇ ਅਸੀਂ ਲੈ ਰਹੇ, ਰਿਮਾਂਡ ਤੋਂ ਬਾਅਦ ਸਾਰੀ ਰਿਕਵਰੀ ਜੋ ਹੈਗੀ ਹੈ, ਰਿਕਵਰੀ ਜਿੱਥੇ ਉਹਨੇ ਸੁੱਟੀ ਸੀ ਉੱਥੇ ਸਾਨੂੰ ਲੈ ਕੇ ਜਾਏਗਾ, ਜਾ ਕੇ ਆਪਣਾ ਮੋਡਲ ਵੈਪਨ ਵੀ ਰਿਕਵਰ ਕਰਾਏਗਾ। ਚਾਬੀ ਉਸ ਦਿਨ ਜਾ ਚੰਡੀਗੜ੍ਹ ਦਵਾਈ ਲੈ ਨਹੀਂ ਰਹੇ ਸੀ ਜਾਂ ਕੋਈ ਹੋਰ ਜਿਵੇਂ ਕਿਹਾ ਜਾ ਰਿਹਾ ਕਿ ਸ਼ਾਇਦ ਉਹ ਪੈਸੇ ਜਿਹੜੇ ਕਹਿ ਰਿਹਾ ਸੀ ਚੰਡੀਗੜ੍ਹ ਵਰਤੇ ਹੋਏ ਨੇ? ਇੱਕ ਗੱਲ ਇਹ ਸੀਗੀ ਕਿ ਮੁੰਡੇ ਨੇ ਆਪਣੇ ਫਾਦਰ ਨੂੰ ਇਹ ਕਿਹਾ ਸੀ, ਦੱਸਿਆ ਨਹੀਂ ਸੀ ਕਿ ਮੈਂ 25 ਲੱਖ ਰੁਪਏ ਦੇ ਨੇੜੇ ਤੇੜੇ ਹਾਰ ਚੁੱਕਿਆ ਗੈਂਬਲਿੰਗ ਦੇ ਵਿੱਚ, ਅਤੇ ਉਹਦਾ ਫਾਦਰ ਕਹਿੰਦਾ ਸੀ ਕਿ ਚਲੋ ਅਸੀਂ ਚੰਡੀਗੜ੍ਹ ਚਲੀਏ ਅਤੇ ਜਾਂ ਤੁਹਾਡੇ ਪੈਸੇ ਫਸੇ ਨੂੰ ਲੇਕਰ ਆਈਏ। ਉਹਨੂੰ ਕਹਿੰਦਾ ਸੀ ਕਿ ਮੈਂ ਬਿਜ਼ਨਸ ਵਿੱਚ ਪੈਸੇ ਫਸਾ ਲਈ ਹਾਂ ਜਿੱਥੇ ਪੈਸੇ ਵਾਪਸ ਆ ਨਹੀਂ ਰਹੇ, ਅਤੇ ਫਾਦਰ ਅਤੇ ਜੋ ਬੇਟਾ ਹੈਗਾ ਇਹ ਦੋਨੋਂ ਚੰਡੀਗੜ੍ਹ ਚਲੇ ਸੀ ਆਪਣੇ ਪੈਸੇ ਵਾਪਸ ਨਿਕਾਲਣਗੇ। ਬਟ ਬੇਟੇ ਨੂੰ ਪਤਾ ਸੀ ਸਿੰਸ ਇਹਦਾ ਕੋਈ ਗੱਲ ਹੈ ਨਹੀਂ, ਅਤੇ ਇਹਦੀ ਜੋ ਝੂਠ ਹੈਗਾ ਇਹਦਾ ਫੜਿਆ ਜਾਏਗਾ, ਅਤੇ ਉਸ ਤੋਂ ਬਾਅਦ ਆਈ ਐਮ ਸ਼ੋਰ ਇਹ ਕੌਨਸੀਕੁਐਂਸਿਸ ਫੀਅਰ ਕਰਦਾ ਸੀ
ਇਸ ਕਰਕੇ ਇਹਨੇ ਇਹ ਡਿਸਾਈਡ ਕੀਤਾ ਕਿ ਫਾਦਰ ਨੂੰ ਉੱਥੇ ਪਹੁੰਚਣਗੇ ਜਾਂ ਉਸ ਤੋਂ ਪਹਿਲਾਂ ਉਹਦਾ ਕਰੇਗਾ। ਕੋਈ ਹੋਰ ਇਨਵੋਲਵਮੈਂਟ ਸਰ ਵਿੱਚ ਆਈ ਨਹੀਂ, ਕੋਈ ਇਨਵੋਲਵਮੈਂਟ ਹੋਰ ਨਹੀਂ ਹੈਗੀ। ਮੁੰਡੇ ਨੇ ਅਕੇਲੇ ਪਲਾਨ ਕੀਤਾ ਤੇ ਐਗਜ਼ੀਕਿਊਟ ਕੀਤਾ ਪੂਰੇ ਇਸ ਨੂੰ। ਜਿਸ ਤਰ੍ਹਾਂ ਦਾ ਲੁੱਟ ਖੋਹ ਨੂੰ ਲੈ ਕੇ ਜਿਸ ਤਰ੍ਹਾਂ ਡਰ ਪਹਿਲੇ ਦਿਨ ਤੋਂ ਬਣਿਆ ਸੀ ਕਿ ਇਹ ਵੀ ਹੋਣ ਲੱਗ ਗਿਆ, ਕੀ ਸੁਨੇਹਾ ਜਿਹੜਾ ਹੈਗਾ ਲੋਕਾਂ ਵਾਸਤੇ? ਮੈਂ ਅਗੇਨ ਵੀ ਮੁਕਤਸਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਹੈ ਅਤੇ ਬੇਨਤੀ ਕਰਨਾ ਕਿ ਤੁਸੀਂ ਕਿਸੇ ਗੱਲ ਤੋਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਅਸੀਂ ਬੜੇ ਐਕਟਿਵ ਹੈਗੇ, ਸਾਡੀ ਟੀਮ ਬੜੀ ਐਕਟਿਵ ਹੈਗੀ। ਅਸੀਂ ਰੈਪਿਡ ਰੂਰਲ ਸਟਾਰਟ ਕੀਤੀ ਹੈ 9 ਆਪਣੀ ਰੂਰਲ ਏਰੀਆਜ਼ ਦੀ ਪੈਟਰੋਲਿੰਗ ਲਈ, ਕਿਉਂਕਿ ਸਾਨੂੰ ਪਤਾ ਲੱਗਿਆ ਸੀ ਅਤੇ ਅਸੀਂ ਦੇਖ ਵੀ ਰਹੇ ਸੀ ਕਿ ਮੋਟਰ ਚੋਰੀਆਂ ਦੀ ਪ੍ਰੋਬਲਮ ਜੋ ਹੈ ਸਾਡੇ ਪਿੰਡਾਂ ਵਿੱਚ ਵਧੀ ਹੋਈ ਹੈ, ਅਤੇ ਉਹਨੂੰ ਟੈਕਲ ਕਰਨ ਲਈ ਅਸੀਂ ਰੈਪਿਡ ਰੂਰਲ ਚਲਾਈ। ਪੀ ਸੀ ਆਰ ਦਾ ਇੰਫਰਾਸਟਰਕਚਰ ਹੈ, ਇੱਕ ਨਵਾਂ ਇੰਫਰਾਸਟਰਕਚਰ ਕ੍ਰੀਏਟ ਕੀਤਾ ਗਿਆ, ਅਤੇ ਜੋ ਡੀ ਐਸ ਪੀ ਦੇ ਅੰਡਰ ਬੜੀ ਸਟ੍ਰਿਕਟ ਔਰ ਜੋ ਮੋਨੀਟਰਿੰਗ ਹੈ, ਇਨਕੀ ਡਿਟੇਲਡ ਮੋਨੀਟਰਿੰਗ ਹੋਈ। ਇਹਦੇ ਨਾਲ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਤੁਸੀਂ ਆ ਕੇ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਤੁਹਾਨੂੰ ਲੱਗਦਾ ਹੈ ਕਿ ਇੱਥੇ ਵਾਰਦਾਤਾਂ ਜ਼ਿਆਦਾ ਹੁੰਦੀਆਂ ਜਾਂ ਦੂਜੇ ਏਰੀਆ ਜ਼ਿਆਦਾ ਹੁੰਦੀਆਂ, ਤੁਸੀਂ ਸ਼ੇਅਰ ਕਰ ਸਕਦੇ ਹੋ। ਅਸੀਂ ਉੱਥੇ ਪ੍ਰੋਪਰ ਵਰਕਆਊਟ ਕਰਕੇ ਇਹਨੂੰ ਇੱਕ ਪ੍ਰੋਪਰ ਤਰੀਕੇ ਸੇ ਜਿੰਨੇ ਲੁੱਟ ਖੋਹ ਵਾਲੇ ਹੈਗੇ ਸਾਰੇ ਫੜ ਕੇ ਅੰਦਰ ਦੇਵਾਂਗੇ। ਕਿਸੇ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ ਸੀ। ਸੋ ਇਹ ਸਨ ਐਸ ਐਸ ਪੀ ਤੁਸ਼ਾਰ ਗੁਪਤਾ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਇਹ ਕੇਸ ਜਿਹੜਾ ਫੈਮਿਲੀਅਰ ਮਰਡਰ ਨਿਕਲਿਆ, ਇੱਕ ਪੁੱਤ ਵੱਲੋਂ ਆਪਣੇ ਪਿਤਾ ਨੂੰ ਮਾਰ ਦਿੱਤਾ ਗਿਆ। ਨਿਊਜ਼ 18 ਲਈ ਕੁਲਦੀਪ ਸਿੰਘ ਰੇਨੀ, ਸ੍ਰੀ ਮੁਕਤਸਰ ਸਾਹਿਬ।